ਬਾਈ ਜੀ ਤੁਸੀਂ ਜਿਹੜਾ ਦੇਖ ਰਹੇ ਹੋ ਮਲੋਟ ਰੋਡ ਤੇ ਹੋ ਰਿਹਾ ਜੀ ਬੱਸ ਅਤੇ 18 ਚੱਕੀ ਦੇ ਵਿੱਚ ਹੀ ਆ ਦੇਖ ਲਓ ਜੀ। ਇਹ ਮਲੋਟ ਰੋਡ ਬਾਈਪਾਸ ਚੱਲ ਰਿਹਾ ਜੀ। ਡਿਵਾਈਡਰ ਦੇ ਉੱਪਰ ਸਕੂਲ ਦੀਆਂ ਬੱਸਾਂ ਮਲੋਟ ਰੋਡ ਬਾਈਪਾਸ ਦਾ ਡਿਵਾਈਡਰ ਹੈ ਜਿਹੜਾ ਕਿ ਨਿਤ ਹੀ ਹਾਦਸਿਆਂ ਦਾ ਕੇਂਦਰ ਬਣਿਆ ਹੋਇਆ ਹੈ ਔਰ ਤੁਸੀਂ ਆਪ ਸਪਸ਼ਟ ਦੇਖ ਲਓ ਕਿ ਇਸ ਡਿਵਾਈਡਰ ਦਾ ਕੀ ਮਾਹੌਲ ਹੈ। ਇੱਥੇ ਕਿੰਨੀ ਕੁ ਸੇਫਟੀ ਹੈਗੀ ਆ, ਟ੍ਰੈਫਿਕ ਨਿਯਮਾਂ ਦੀ ਕਿਸ ਤਰ੍ਹਾਂ ਪਾਲਣਾ ਹੋ ਰਹੀ ਹੈ। ਜ਼ਿਆਦਾ ਤੋਂ ਜ਼ਿਆਦਾ ਇਸ ਡਿਵਾਈਡਰ ਦੇ ਤੁਸੀਂ ਦੇਖ ਰਹੇ ਹੋ ਟਰੱਕ ਕਿੰਨੀ ਵਧੀਆ ਤਰੀਕੇ ਨਾਲ ਪਾਰ ਕਰ ਰਹੇ ਨੇ ਔਰ ਨਿਯਮਾਂ ਦੀ ਪਾਲਣਾ ਕਰ ਰਹੇ।